ਸ਼੍ਰੀਮਾਨ 108 ਸੰਤ ਬਾਬਾ ਧਿਆਨ ਸਿੰਘ ਜੀ ਵੱਲੋਂ ਚਲਾਈ ਹੋਈ ਮਰਿਆਦਾ ਅਨੁਸਾਰ ਸਾਲਾਨਾ ਸਮਾਗਮ ਗੁਰਦੁਆਰਾ ਨਿਰਮਲ ਕੁਟੀਆ ਪਿੰਡ ਸਾਂਦੇ ਹਾਸ਼ਮ ਫਿਰੋਜ਼ਪੁਰ ਵਿੱਚ ਮਹੰਤ ਬਘੇਲ ਸਿੰਘ ਜੀ ਦੀ ਅਗਵਾਈ ਅਧੀਨ ਸਮੂਹ ਇਲਾਕਾ ਨਿਵਾਸੀਆਂ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬਾਂ ਜੀ ਦੀ ਭੋਗ ਪਾਈ ਗਈ। ਉਪਰੰਤ ਭਾਈ ਗੁਰਜੀਤ ਸਿੰਘ ਜੀ ਗੁਰਦੁਆਰਾ ਨਿਰਮਲ ਕੁਟੀਆ ਸਾਂਦੇ ਹਾਸ਼ਮ, ਬੀਬੀ ਗੁਰਪ੍ਰੀਤ ਕੌਰ ਜੀ ਜਮੀਤਪੁਰ ਢੇਰੂ ਸਾਹਿਬ ਵਾਲਿਆਂ ਦੇ ਕੀਰਤਨੀ ਜਥੇ ਦੁਆਰਾ ਆਪਣੀ ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਉਪਰੰਤ ਭਾਈ ਸੁਖਪ੍ਰੀਤ ਸਿੰਘ ਜੀ ਦੇ ਢਾਡੀ ਜਥੇ ਦੁਆਰਾ ਆਪਣੀਆਂ ਢਾਡੀ ਵਾਰਾਂ ਰਾਹੀਂ ਸੰਗਤਾਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਤੋਂ ਇਲਾਵਾ ਅਨੇਕਾਂ ਸੰਤਾਂ ਮਹਾਂਪੁਰਸ਼ਾਂ ਨੇ ਵੀ ਆਪਣੀ ਹਾਜ਼ਰੀ ਲਗਵਾਈ, ਜਿਸ ਵਿੱਚ ਸੰਤ ਮਹਾਂਪੁਰਸ਼ ਬਾਬਾ ਗੁਰਮੇਲ ਸਿੰਘ ਜੀ ਗੁਰਦੁਆਰਾ ਜਾਮਨੀ ਸਾਹਿਬ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ। ਆਈਆਂ ਹੋਈਆਂ ਸੰਗਤਾਂ ਵਾਸਤੇ ਗੁਰੂ ਘਰ ਦੇ ਲੰਗਰਾਂ ਦਾ ਅਤੁੱਟ ਪ੍ਰਬੰਧ ਸੀ, ਜਿਸ ਨੂੰ ਸੰਗਤਾਂ ਨੇ ਬਹੁਤ ਹੀ ਪ੍ਰੇਮ ਪਿਆਰ ਸਹਿਤ ਛਕਿਆ। ਇਸ ਮੌਕੇ ਸੇਵਾਦਾਰਾਂ ਵੱਲੋਂ ਆਪਣੀਆਂ ਆਪਣੀਆਂ ਡਿਊਟੀਆਂ ਨੂੰ ਬਖੂਬੀ ਨਿਭਾਇਆ ਗਿਆ। ਆਓ ਵੇਖਦੇ ਹਾਂ ਇਸ ਪਵਿੱਤਰ ਸਮਾਗਮ ਦਾ ਵਿਸ਼ੇਸ਼ ਪ੍ਰਸਾਰਣ। ਮਾਪਿਆਂ ਦੀ ਜਿੰਦ ਤੇ ਜਾਣ ਪੁੱਤਰ ਤੇ ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ ਤੇ ਰੂਹ ਪੁੱਤ ਦੇ ਵਿੱਚ ਪ੍ਰਾਣ ਪੁੱਤਰ ਉਹ ਜਿਉਂਦੀ ਜਾਣ ਸਹਾਰਾ ਹੈ ਜ਼ਿੰਦਗੀ ਦਾ ਤੇ ਚਲੇ ਗਿਆ ਤੇ ਪਿੱਛੋਂ ਨਿਸ਼ਾਨ ਪੁੱਤਰ ਸ਼ੀਤਲ ਪੁੱਤਰਾਂ ਦੇ ਬਾਗ ਨਾ ਸੋਹਣ ਮਾਪੇ ਤੇ ਹੁੰਦੇ ਮਾਪਿਆਂ ਦੀ ਆਣ ਤੇ ਸ਼ਾਨ ਪੁੱਤਰ ਗੁੜ ਆਖਿਆ ਮੂੰਹ ਨਾ ਹੋਵੇ ਮਿੱਠਾ ਤੇ ਜੇ ਗੜਗੁੜ ਨੂੰ ਮੂੰਹ ਵਿੱਚ ਪਾਈਏ ਨਾ ਤੇ ਪੁੱਤ ਆਖਿਆ ਨਾ ਸੀਨੇ ਵਿੱਚ ਠੰਡ ਪੈਂਦੀ ਤੇ ਜੇ ਗੜਗੋਦੀ ਵਿੱਚ ਪੁੱਤ ਨੂੰ ਖਡਾਜੇ
ਛੋਟੀਆਂ ਜਿੱਤ ਵੱਡੀਆਂ ਦਲੇਰੀਆਂ ਭਾਵੇਂ ਸੈਂਕੜੇ ਤਪਾਈ ਬੈਠੇ ਕੁੜੀਆਂ ਕੌਣ ਕਰੂ ਦਸ਼ਮੇ ਚਲੀ ਸਾ ਤੇਰੀਆਂ ਭਾਵੇਂ ਸੈਂਕੜੇ ਤਪਾਈ ਬੈਠੇ ਕੁੜੀਆਂ ਕੌਣ ਕਰੂ ਦਸ਼ਮੇ ਚਲੀ ਸਾ ਤੇਰੀਆਂ ਜਾਗ
ਤੁਮਾਰੇ ਗੁਰੂ ਦਾ ਜਿਸਨੇ ਕੀਤੀ ਰਮ ਜਪਤਾ ਆਨੰਦ ਸਾਹਿਬ ਜੀ ਦਾ ਪਾਠ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਬੜੇ ਆਰਾਮ ਨਾਲ ਬੈਠੋ, ਅਰਦਾਸ ਵਿੱਚ ਸ਼ਾਮਿਲ ਹੋਇਓ। ਪਰਮਾਤਮਾ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਪਵਿੱਤਰ ਦਰਗਾਹੀ ਬਾਣੀ ਤੋਂ ਹੁਕਮਨਾਮਾ ਵੀ ਸਰਵਣ ਕੀਤਾ ਗਿਆ। ਸਾਧ ਸੰਗਤ ਮਾਈ ਭਾਈ, ਜੋ ਕਿ ਇਸ ਲੈਣੇ ਹੀ ਜੋੜ ਮੇਲਾ ਹੋਇਆ ਕਰਦਾ ਹੈ, ਇਹ ਜੋੜ ਮੇਲਾ ਕਹਿੰਦਾ ਹੈ, ਕੋਈ ਮਣੀ ਮਸੀਤ ਨਹੀਂ,
कोई मसीद नहीं, ये जोड़ मेला गुरु ग्रंथ साहिब महाराज दा नाल जोड़िया जाता। अज सारे तुसी देवते बन के बैठे हो, कितने बैठे हो, गुरु महाराज के चरणों के विच, गुरु महाराज की झूरी के विच। ये प्रतख ने जो बुलावे जो बोले स्वामी, जो भावे जो रखे, ये हाजिर नाजर प्रतख ने। सब सिखण को हुक्म है, गुरु मान्यो ग्रंथ, गुरु ग्रंथ जी मान्यो, प्रगट गुरिया की दे। सब सिखण को हुक्म है, खोज शब्द में। क्यों आप मड़िया की सीता मसंदा को जाने कि इतों साधी श्रद्धा पूरी नहीं होंगी, हाजे नाजे प्रतख ने जो बुलावे तो बोले स्वामी, जो पावे तो रखे। जो बुलावे बोलते ने मोनी ने कुछ लेंदे नहीं था तो आओ, ये महाराज जी का घर है, ये सिक्ख्या मिलती है। महाराज जी शब्द लवो, पढ़ के देखो महाराज जी की कह रहे ने, महाराज जी की बोलते, महाराज जी की भजन करते। जुड़ना तो गुरु ग्रंथ साहिब महाराज चरणों में जुड़ो। 550 साल आ रहा गुरु नानक देव महाराज जी, आप घरे खुशियां मनाने, बच्चे का जन्म होता है, लड्डू वंडने, मिठाइयां वंडने, शराबा पीने, शिरंगा गिरना गुरु नानक देव महाराज जी का 550 साल आ रहा। की शिरंगा करोगे, कितना कर सकते हो, की दे सकते महाराज जी, पाठ करो। जिन्ना कुल संतिया ने भाग ने सह पाठ रोज तक रख लो, महीने बाद भोग पा लो, दो महीने बाद भोग पा लो, ठीक जो गुरु नानक देव महाराज अवतार जाना होगा उस दिन इतने अरदास की जाएगी। जेने सह पाठ नहीं कर सकते वह सुखमणि साहब का एक रोज का पाठ कराया करो, ढाडा दलिद्र दूर हो जाए। सुखमणि साहब का एक पाठ करो, शुकराना करो, महाराज जी ढाडे शुकराने हो जाओ। असी महाराज का शुकराना नहीं कर सकते, असी महाराज ने कुछ दे नहीं सकते, बिन बोलिया सब कुछ जानता, बोलिया तू बोलता तू कहते मेरा भी दास हो जाए, यह भी हो जाए, मेरे पुत्र मिल जाए, मेरे पोतरे मिल जाए, मेरे दोतरे मिल जाए, मेरे बापू ठीक हो जाए। कित परमात्मा अगर दस करके देख, सब कुछ तेरिया पूरी, तेन की नहीं दिता, तेन किस चीज की थोड़ है, किस चीज की थोड़ है, किस चीज की कमी है, किसी चीज की कमी नहीं है। वो बालक दे रहा है, दिंदा दे लेंदे थक पाए, जुगा जगेंद्र खाई खाए। महाराज जी देंदे तो खाधी जाते हो, आ महाराज दिता तो खाते हो, कि बंदा नहीं देता, बंदा दो दे के मुकरा अहंकार को, मैं दिता मैं दे रहा, परमात्मा देता कोई नहीं, देव पिता भी कोई गल ना दो, भाई गोल मालिक है, उनके घर तक खजाने भरे ने, नीवे होके लुट ला, इधर निम्रता की जरूरत है, तू नीवे हो गया महाराज के घर में, महाराज के घर झाड़ू दार बन गया, महाराज के घर भखारी बन गया, चौकीदार बन गया, कुकर बन गया, महाराज के घर में तेरे चोरी भरन गई, तेरे भिख्या पवेगी। तू कहने में श्रद्धा नहीं पूरी हुई, एक दिन संध्या ने दूजे दिन काकू वाले, तीजे दिन ढाबाली बस्ती, जीरा पर जाते मुक्तसर चले जाते, उत्तर बड़ा स्याण चंगा, सारे स्याणे ने
ਸਭ ਤੋਂ ਇੱਥੇ ਵੱਡਾ ਕੋਈ ਵੀ ਨਹੀਂ ਹੈਗਾ ਜੀ। ਇਹ ਸਾਡੇ ਮਨਾਂ ਦੇ ਵਹਿਮ ਨੇ। ਸ਼ਰਧਾ ਪੂਰੀਆਂ ਕਰਨ ਵਾਲਾ ਬਾਪੂ ਬੈਠਾ, ਤੁਸੀਂ ਇਹ ਨਾ ਕਿ ਐਵੇਂ ਹੋ। ਉਹ ਜਾਣਦਾ ਦਿਖਦਾ ਪਰ ਆਪਾਂ ਨੂੰ ਨਹੀਂ ਦਿਸ ਰਿਹਾ। ਉਹ ਸਾਰੇ ਹੱਥ ਖੜਿਆ ਜੇ ਫਿਰ ਖੜਿਆ ਜੇ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ 550 ਸਾਲਾਂ ਦੇ ਖੁਸ਼ ਹੋ ਕੇ ਪਾਠ ਕਰਨਗੇ, ਹੱਥ ਖੜੇ ਕਰਦੇ ਸਾਰੇ ਪਾਠ ਕਹਿੰਦੇ। ਇਹਨਾਂ ਨੂੰ ਕੁਛ ਕਹਿ ਰਹੇ ਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ। ਜੇ ਤੁਹਾਨੂੰ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਨਾ, ਤੇ ਤੁਹਾਡੇ ਘਰ ਵਿੱਚ ਖੁਸ਼ੀਆਂ ਵਰਤਣਗੀਆਂ, ਦੁੱਖ ਕਦੇ ਨਹੀਂ ਆਵੇ। ਕਿਉਂ? ਪਾਠ ਕਰਾਂਗੇ, ਸਾਡਾ ਮਨ ਸਾਡਾ ਤਨ ਗੁਰੂ ਗ੍ਰੰਥ ਸਾਹਿਬ ਦੇ ਧਰਮਾਂ ਨਾਲ ਜੁੜ ਜਾਵੇਗਾ। ਦੂਸਰੀ ਬੇਨਤੀ ਆ, ਨਸ਼ਾ ਸ਼ਿਆ ਪੀਣੀ ਮਤ ਹੈ, ਨਸ਼ਾ ਨਾ ਕਰੋ। ਨਸ਼ਿਆਂ ਨੇ ਘਰ ਗਾ ਦਿੱਤੇ, ਕਈਆਂ ਬੱਚਿਆਂ ਚ ਨਸ਼ਾ ਖਾ ਖਾ ਕੇ ਆਪਣੇ ਘਰ ਦੇ ਭਾਂਡੇ ਵਿੱਚ ਜਾਂਦੇ ਨੇ। ਕਈ ਬੱਚੇ ਨਸ਼ਾ ਕਰ ਕਰਕੇ ਆਪਣੇ ਘਰ ਦੇ ਦਾਣੇ ਚੋਂ ਚੁੱਕ ਵਿੱਚ ਜਾਂਦੇ ਨੇ। ਕਿਉਂ ਵੇਚਦੇ ਨੇ? ਨਸ਼ਾ ਨਹੀਂ ਪੂਰਾ ਹੁੰਦਾ, ਕੰਮ ਨਹੀਂ ਕਰਦਾ। ਨਹੀਂ, ਜਦ ਪਿਓ ਨਸ਼ਾ ਨਹੀਂ ਕਰਦਾ ਪੁੱਤਰ ਕਿਉਂ ਕਰੂ? ਜਦ ਪਿਓ ਨਸ਼ਾ ਕਰਦਾ ਪੁੱਤਰ ਤਾਂ ਕਰਨਾ ਹੀ ਕਰਨਾ, ਧੋਣ ਵਾਲਾ ਚ ਕੋਈ ਵੀ ਨਹੀਂ। ਨਹੀਂ, ਛੱਡ ਦਿਓ, ਸ਼ਰਾਬ ਪੀਣੀ ਮਤ ਹੈ, ਨਸ਼ਾ ਕਰਨਾ ਮਤ ਹੈ। ਗੁਰੂ ਨਾਲ ਜੁੜਨਾ ਜ਼ਰੂਰੀ ਹੈ। ਨਾਮ ਖਮਾਰੀ ਨਾਨਕਾ ਚੜੀ ਰਹੇ ਦਿਨ, ਪੀ ਕੇ ਦੇਖੋ ਨਾਮ ਦੀ ਖਮਾਰੀ ਪੀ ਕੇ ਦੇਖੋ। ਇਸ ਕਰਕੇ ਸਤਸੰਗੀਓ ਜੁੜੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ। ਸਿਆਣਾ ਦੇ ਜਨ ਸ਼ਬਦ ਜੋ ਚੰਗੇ ਰਹਿ ਜਾਓ ਕੋਈ ਫਾਇਦਾ ਨਹੀਂ। ਹਾਂ, ਜੇ ਕਿਸੇ ਨੂੰ ਕੋਈ ਫਾਇਦਾ ਮੈਂ ਦੱਸ ਦਿਓ, ਮੈਂ 1,00,000 ਦੇ ਰਿਹਾ। ਬਈ ਫਲਾਣੇ ਨੇ ਜਹਾਜ਼ ਦੱਸਿਆ, ਮੈਂ 1,00,000 ਦਊਂਗਾ ਜੇ ਸੱਚ ਦੱਸਿਆ ਕਿਸਿਆਂ ਨੂੰ। ਨਾਮ ਨਦੀਆਂ ਜੁੜੋ, ਨਿਤ ਨੇਮ ਕਰੋ, ਆਪੇ ਦੁੱਖ ਦੂਰ ਹੁੰਦਾ ਜਾਂਦਾ। ਇਹ ਨਹੀਂ 5 ਦਿਨ ਨਿਤ ਨੇਮ ਕਰ ਲਿਆ ਜਾਂ 10 ਦਿਨ ਕਰ ਲਿਆ ਜਾਂ ਮਹੀਨਾ ਕਰ ਲਿਆ, ਬਾਬਾ ਜੀ ਦੁੱਖ ਨਹੀਂ ਕੱਟਿਆ ਗਿਆ। ਉਹ ਗਿਣਤੀ ਨਹੀਂ ਗਿਣਤੀ, ਆ ਜਿਹੜਾ ਦਿਮਾਗ ਹੈ ਨਾ, ਦਿਲ ਹੈ ਨਾ, ਅੰਦਰ ਹੈ ਨਾ ਦਿਲ ਦੀਆਂ, ਉਹ ਮਹਾਰਾਜ ਦੇ ਦੇ ਦਿਓ, ਅਸਿਰ ਮਹਾਰਾਜ ਜੀ ਨੂੰ ਦੇ ਦਿਓ। ਬੰਦ ਬੰਦ ਗੁਟਵਾਏ ਸੀ, ਖੋਪੜੀਆਂ ਲਵਾਈਆਂ ਸੀ, ਦੇਗਿਆਂ ਦੇ ਵਾਲੇ ਗਏ ਸੀ, ਇਹਨਾਂ ਵਾਸਤੇ ਆਪਣੇ ਧਰਮ ਦੀ ਖਾਤਰ। ਇਸ ਕਰਕੇ ਸਤਸੰਗੀਓ ਜੁੜੋ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ। ਰੋਜ਼ ਜਾਇਆ ਕਰੋ ਗੁਰਦੁਆਰੇ, ਆਪਣੇ ਬੱਚਿਆਂ ਨੂੰ ਲਿਆਓ, ਆਪ ਜਾਓ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਤੁਹਾਨੂੰ ਜਿੱਥੇ ਮਰਜ਼ੀ ਭੱਜ ਲਓ, ਦਿੱਲੀ ਲਾਹੌਰ ਜਾਇਓ, ਕਈ ਲੋਕ ਦਿੱਲੀ ਲਾ ਕੇ ਜਾਣ ਤੇ ਕਈ ਜਲੰਧਰ ਲਾ ਕੇ ਨੇ ਜਾਣ, ਉੱਥੇ ਸਿਆਣਾ ਬੜਾ ਚੰਗਾ। ਨਹੀਂ, ਆ ਕਹਿੰਦੇ ਸਭ ਤੋਂ ਵੱਡਾ ਇੱਥੋਂ ਕੋਈ ਨਹੀਂ ਹੈ, ਮੇਰਾ ਮੁਜਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮਹਾਰਾਜ ਜੀ ਕਹਿੰਦੇ ਨੇ ਮੇਰਾ ਮੁਜਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਸੀਂ ਸੰਭਤੇ ਕਿਆ ਲਾਗੇ ਮੇ, ਤੇਰਾ ਕੀ ਇੱਥੇ, ਤੁਹਾਡਾ ਕੀ, ਜਾਇਦਾਦ ਤੁਹਾਡੀ ਹੈ, ਜ਼ਮੀਨ ਤੁਹਾਡੀ ਹੈ, ਅਧੀਆਂ ਪੁੱਤ ਤੁਹਾਡੇ ਨੇ, ਇੱਥੇ ਕਿਸੇ ਦਾ ਕੁਛ ਹੀ ਨਹੀਂ ਜੀ। ਮੈਂ ਹਾਂ, ਮੇਰਾ ਪੁੱਤ ਹੈ, ਮੇਰੇ ਰਿਸ਼ਤੇਦਾਰ ਨੇ, ਆਹ ਮੇਰੇ ਦੋਹਤੇ ਨੇ, ਆਹ ਮੇਰੇ ਪੋਤੇ ਨੇ, ਪਤਾ ਨਹੀਂ ਲੱਗਦਾ ਜੋ ਸਵਾਸ ਚਲੇ ਜਾਂਦੇ ਉਹ ਸਾਰੇ ਛੱਡ ਜਾਣੇ। ਇਸ ਕਰਕੇ ਸਤਸੰਗੀਓ ਜੋ ਢਾਡੀ ਜਥਾਇਆ ਸੀ, ਬਹੁਤ ਬਹੁਤ ਸ਼ੁਕਰਾਨਾ। ਜੋ ਜਿਨ੍ਹਾਂ ਨੇ 3 ਦਿਨ ਸੇਵਾ ਕੀਤੀ ਚਾਰ ਲੰਗਰ ਦੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਹੈ। ਸੇਵਾਦਾਰਾਂ ਦਾ, ਬੀਬੀਆਂ ਭੈਣਾਂ ਮਾਤਾਵਾਂ ਦਾ ਬਹੁਤ ਬਹੁਤ ਸ਼ੁਕਰਾ, ਜਿਨ੍ਹਾਂ ਨੇ ਆਣ ਕੇ ਪ੍ਰਸ਼ਾਦਾ ਤਿਆਰ ਕਰਦੇ ਸੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ। ਨਿਕਰਦਾ ਤੇ ਬਾਲ ਨਹੀਂ ਸਕਦਾ ਜੀ ਆਇਆਂ ਨੂੰ, ਤੇ ਦੂਸਰਾ ਧੰਨਵਾਦ ਜਿਹੜੇ ਜਨਰੇਟਰ ਦੀ ਸੇਵਾ ਮਹੀਨਾ ਪਹਿਲਾਂ ਕਰ ਜਾਂਦੇ ਨੇ,
ਕਹਿੰਦੇ ਝੜਦਾ ਜਨਰੇਟਰ ਜੋ ਮਰਜ਼ੀ ਕਰੋ, ਜੇ ਖਰਾਬ ਗੱਲ ਉੱਥੇ ਸਾਡੇ ਰੋ ਲਿਆ ਜੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਜੀ ਨੇ ਸ਼ਰਧਾ ਪੂਰੀ ਕਰੀ, ਕਹਿੰਦੇ ਜੇ ਅਸੀਂ ਬਾਹਰ ਜਾਣਾ ਕੈਨੇਡਾ ਜਾਣਾ ਤੇ ਮਹਾਰਾਜ ਜੀ ਨੇ ਕੈਨੇਡਾ ਪਹੁੰਚਾ ਦੇਣਾ, ਜਨਰੇਟਰ ਦੇ ਜਾਣਗੇ, ਠੀਕ ਨਾ ਹੈ ਜੀ। ਤੇ ਮਹਾਰਾਜ ਜੀ ਨੇ ਦਸ ਭਾਵਨਾ ਸ਼ਰਧਾ ਪੂਰੀ ਕਰਨ, ਗੁਰੂ ਸਾਹਿਬ ਜੀ ਕਿਰਪਾ ਕਰਨ, ਪਰਿਵਾਰ ਦੇ ਵਿੱਚ ਪ੍ਰੇਮ ਪਿਆਰ ਸੁਭਾਗ ਬਣਾਈ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ। ਇਸ ਮੌਕੇ ਗੁਰੂ ਸਾਹਿਬ ਜੀ ਕੜਾ ਪ੍ਰਸ਼ਾਦ ਜੀ ਦੇਗ ਵਰਤਾਈ ਜਾਏਗੀ, ਉਹ ਤੋਂ ਫਿਰ ਗੁਰੂ ਕਾ ਲੰਗਰ ਤਿਆਰ ਹੈ। ਸਾਰੀ ਸੰਗਤ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਸੁੱਖ ਅਸਰਾਂ ਦੇ ਜਾਣਗੇ। ਮੈਂ ਇੱਕ ਬੇਨਤੀ ਕਰਾਂ, ਜਦੋਂ ਆਪਾਂ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜਾਂਦੇ ਹਾਂ ਨਾ, ਉਦੋਂ ਸਾਰਾ ਪਰਿਵਾਰ ਹੀ ਆ ਲੈਣ ਵਾਸਤੇ ਗੁਰੂ ਮਹਾਰਾਜ ਜੀ ਨੂੰ, ਉਦੋਂ ਸਾਰਾ ਪਰਿਵਾਰ ਹੀ ਆਇਆ ਕਰੋ। ਜਦੋਂ ਆਪਾਂ ਆਪਣੇ ਘਰੇ ਗੁਰੂ ਗ੍ਰੰਥ ਸਾਹਿਬ ਜਾਂਦੇ ਹਾਂ ਨਾ, ਨਾਲੇ ਗਲੀ ਸਾਫ ਕਰਦੇ, ਜਿਹੜੇ ਰਸਤੇ ਜਾਣਾ ਨਾ ਗੁਰੂ ਸਾਹਿਬ ਨੇ, ਉਹ ਰਸਤਾ ਸਾਫ ਕਰੋ, ਗਲੀ ਪਾਓ, ਫਿਰ ਫੁੱਲ ਲਿਆਓ, ਫੁੱਲਾਂ ਦੀ ਪਰਖਾ ਕਰੋ। ਜੋ ਛੱਡਣ ਆਉਂਦੇ ਨਾ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਉਹ ਸਾਰਿਆਂ ਨੂੰ ਕਹੋ ਭਾਈ ਆਪਾਂ ਮਹਾਰਾਜਾ ਵਜ਼ੀਰ ਹੈ, ਇਹ ਗੁਰੂਆਂ ਦਾ ਗੁਰੂ ਹੈ, ਇਹਦਾ ਮਹਾਰਾਜਾ ਦਾ ਮਹਾਰਾਜਾ ਹੈ, ਇਹਨੇ ਆਪਾਂ ਗੁਰਦੁਆਰੇ ਸਵਾਗਤ ਨਾ ਛੱਡ ਕੇ ਆਈਏ, ਇਹ ਨਹੀਂ ਭੱਜੇ ਭੱਜੇ ਜਾਓ ਬੜੀ ਰਾਮ ਨਾਲ। ਇਸ ਕਰਕੇ ਸੰਗਤਾਂ ਬੇਨਤੀ ਆ, ਹੁਣ ਕੜਾ ਪ੍ਰਸ਼ਾਦ ਦੀਜੀਏ, ਵਾਹਿਗੁਰੂ ਜੀ ਕਾ ਖਾਲਸਾ, ਇਸ ਵਾਸਤੇ ਸੰਗਤਾਂ ਵਿੱਚ ਹੁਣ ਕੜਾ ਪ੍ਰਸ਼ਾਦ ਦੀ ਜ਼ਰੂਰਤ ਜਾਂਦੀ ਆ। ਉਸ ਉਪਰੰਤ ਜੋ ਸਿੱਖ ਬੈਠੇ ਨੇ, ਗੁਰੂ ਦੇ ਪਿਆਰੇ ਬੈਠੇ ਨੇ, ਉਹ ਲੰਗਰ ਛੰਗੇ ਬੀਬੀਆਂ ਚੱਪਲੇ ਰਮਾਨ ਬੈਠੀਆਂ। ਦੂਸਰੀ ਬੇਨਤੀ, ਉਸ ਉਪਰੰਤ ਬੀਬੀਆਂ ਨੂੰ ਲੰਗਰ ਛਕਾਇਆ ਜਾਣਾ। ਤੇ ਦੂਸਰੀ ਬੇਨਤੀ ਆ, ਜੋ ਆਪਾਂ ਪ੍ਰਸ਼ਾਦ ਦਿੰਦੇ ਹਾਂ ਥੋੜਾ ਥੋੜਾ, ਉਹ ਸਾਰਿਆਂ ਨੇ ਪ੍ਰਸ਼ਾਦ ਲੈ ਕੇ ਜਾਣ ਦੀ ਕਿਰਪਾਲਤਾ ਕਰੀ, ਕਿਸੇ ਨੇ ਮਨ ਜੇ ਨਹੀਂ ਜਾਣਾ, ਪ੍ਰਸ਼ਾਦ ਲੈ ਕੇ ਜਾਇਓ। ਇਸ ਕਰਕੇ ਸੰਗਤਾਂ ਬੇਨਤੀ ਆ, ਇਹ ਜਿਹੜਾ ਸਾਲਾਨਾ ਜੋੜ ਮੇਲਾ ਨਾ, ਇਹ ਵੱਡੇ ਮਹਾਂਪੁਰਸ਼ ਮਨਾਇਆ ਕਰਦੇ ਸੀ, ਜੋ ਅੱਜ ਦੇ ਦਿਨ ਮਹਾਂਪੁਰਸ਼ਾਂ ਨੇ ਲੈ ਲਈ ਸਰੂਪਾ ਦਿੱਤਾ ਸੀ, ਗੁਰੂ ਦਾ ਗੁਰੂ ਨਾਨਕ ਦੇ ਧਰ ਦਾ ਚੌਂਕੀਦਾਰ ਬਣਾਇਆ ਸੀ। ਅੱਜ ਦੇ ਦਿਨ ਆਹ ਦਿਨ ਤਾਂ ਮਨਾਇਆ ਜਾਂਦਾ, ਸਾਲਾਨਾ ਜੋੜ ਮੇਲਾ ਤਾਂ ਮਨਾਉਣੇ ਆ। ਅੱਜ ਦਿਨ ਵੱਡੇ ਮਹਾਂਪੁਰਸ਼ ਬਾਬਾ ਧਿਆਨ ਸਿੰਘ ਜੀ ਨੇ 6 ਮਹੀਨੇ ਪਹਿਲਾਂ ਹੀ ਸਰੂਪਾ ਦੇ ਕੇ ਕਹਿੰਦੇ ਤੂੰ ਗੁਰੂ ਨਾਨਕ ਦੇ ਘਰ ਦੇ ਕੂਕਰ ਬਣ ਕੇ ਰਹੋ, ਭਿਖਾਰੀ ਬਣ ਕੇ ਰਹੋ ਤੇ ਸੰਗਤਾਂ ਦੇ ਚੋਲੇ ਝੜਦੇ ਜਾਓ। ਮੈਂ ਤਾਂ ਸੰਗਤਾਂ ਦਾ ਦਾਦਾ ਚੌਂਕੀਦਾਰ ਹੈ, ਗੁਰੂ ਨਾਨਕ ਦੇ ਦਾਦਾ ਚੌਂਕੀਦਾਰ ਹੈ। ਇਸ ਕਰਕੇ ਸਤਸੰਗੀਓ, ਲੋਕ ਸੁਖੀਏ ਪਰ ਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਇੱਕ ਬੇਨਤੀ, ਸ਼ਰਾਬ ਕਿਸੇ ਨੇ ਪੀਣੀ ਅੱਜ ਤੋਂ, ਅੱਜ ਕਿੱਥੇ ਤੁਸੀਂ ਆਏ ਹੋ, ਗੁਰੂ ਗ੍ਰੰਥ ਸਾਹਿਬ ਦੀ ਝੂਰੀ ਵਿੱਚ ਬੈਠੇ ਹੋ, ਸਾਰੀ ਵਹਿਣਾ ਕਰਕੇ ਜਾਓ, ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਵਾਂਗੇ, ਤੇ ਨਾ ਆਪਣੇ ਬੱਚਿਆਂ ਨੂੰ ਪੀਣ ਦੇਵਾਂਗੇ, ਤੇ ਨਾ ਹੀ ਨਸ਼ਾ ਕਰਿਓ। ਜੇ ਨਸ਼ਾ ਕਰੋਗੇ ਭਾਂਡਾ ਢੀਲਾ ਸਭ ਕੁਛ ਵਿਕ ਜਾਂਦਾ ਜੀ, ਬੋਤਲ ਦੇ ਵਿੱਚ ਸਾਰੇ ਕਿੱਲੇ ਪੈ ਜਾਂਦੇ ਨੇ ਤੇ ਘਰ ਵੀ ਬੋਤਲ ਦੇ ਵਿੱਚ ਪੈ ਜਾਂਦਾ ਜੀ। ਸਹੀ ਗੱਲ ਤੇ ਗਲਤ ਦੱਸਿਓ, ਪੈ ਜਾਂਦਾ ਨਸ਼ਾ ਕਰਨਾ ਪੈ ਜਾਏਗਾ ਨਾ। ਇਸ ਕਰਕੇ ਸੰਗਤਾਂ ਬੇਨਤੀ ਆ, ਨਸ਼ਾ ਕਰਨਾ ਮਤ ਹੈ। ਇਸ ਕਰਕੇ ਥੋੜਾ ਸਰੀਰ ਹੈਡ ਨਹੀਂ ਠੀਕ ਸੀ, ਕੋਈ ਵੱਧ ਘੱਟ ਬੋਲਿਆ ਗਿਆ ਵੀ ਮੈਂ ਸੰਗਤਾਂ ਤੋਂ ਖਿਮਾ ਮੰਗਦਾ, ਤੁਸੀਂ ਬਖਸ਼ਣ ਯੋਗ ਹੋ, ਗੁਰੂ ਸਾਹਿਬ ਜੀ ਬਖਸ਼ਣ ਯੋਗ ਨੇ, ਮਹਾਰਾਜ ਜੀ ਬਖਸ਼ਣ ਯੋਗ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸੁਖੀ ਵਸੈ ਪਰਿਵਾਰ।